ਮੇਰਾ ਮੂਡ ਕਾਫੀ ਜ਼ਿਆਦਾ ਖਰਾਬ ਵੀ ਹੈਗਾ ਵਾ ਰਿਗਰੈਟ ਹੋਇਆ ਗੁੱਸਾ ਵੀ ਆਇਆ ਕਿ ਯਾਰ ਕਿਹੜਾ ਕੰਮ ਹੋ ਗਿਆ ਨਾ ਆਪਣੇ ਪਾਪਾ ਨਾਲ ਗਿਆ ਹੀ ਮੇਲਾ ਦੇਖਣ ਹੈਪੀ ਬਰਥਡੇ ਟੂ ਯੂ ਸੋ ਗਾਇਸ ਅੱਜ ਹੈ ਗਾ ਮੁਕੇਸ਼ ਭਾਈ ਦਾ ਬਰਥਡੇ ਤੇ ਉਹਨਾਂ ਦੇ ਬਰਥਡੇ ਲਈ ਮੈਂ ਲੈ ਕੇ ਆਇਆ ਉਹਨਾਂ ਲਈ ਕੇਕ ਮੁਕੇਸ਼ ਭਾਜੀ ਲੈਟ ਉਹ ਹੀ ਨੰਗੂ ਬੰਗੂ ਅਮਾ आओ मम्मा ओए अरे मम्मी नो आना है चलो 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 नंदा क्यों नहीं भी आया तो प्यार ना नंदा ही पता नहीं सो मुकेश भाई का केक आ चुका लड्डू हैप्पी बर्थडे आ जा हैप्पी बर्थडे कपड़े मारे कुछ टी-शर्ट बोल रुक जा तू नहीं कट रहा मुकेश भैया का बर्थडे मुकेश भाई की कर दे भाई आयो भाई यार भाई ना करो मेरे लड्डू पीछे यार खुश ना सारे ना छोटू आ यार छोटू आ जाओ राम राम भैया जी क्या हाल है बढ़िया जी क्या कर रहा था बर्तन धो रहा था अच्छा जी तो लड्डू ने भी इतने टी शर्ट पा ली है ते मुकेश भाई छोटू बोल हैप्पी बर्थडे टू यू हैप्पी बर्थडे टू यू हैप्पी बर्थडे टू आए भाई बहुत लख लख बधाइयां तुहाडे जन्म दिवस दियां ये खा लो मुकेश नु खा लो हैप्पी दशहरा भी भाई तुहानू भाई ती रावण भाई दी आए अरे वाह भैया सुते थे सो मुकेश भाई का केक कटता है ते भैया स्टिल सो रहे हैं बस बाय मम्मी ने गंदा काम करता ना लड्डू नहाई नहीं करवा के आज तो नहाना ही नहीं अच्छा उधर तुझे देख के और रो रहा है किन मारिया झूठ बोल दीदी ने मारिया दीदी दी अच्छी दीदी चीजी ला के देनी है लड्डू किन मारे मेरे पुत्र नु कुछ भी हो जाए हर गल च ना तेरा ही बदनाम है दीदी भाई पुटिया चक चक की मर जाए ना दीदी का बदनाम अच्छा चल ठीक है दीदी नु मारनी है इसका मुंह देखोगा नहीं पीछे लड्डू नु कुछ नहीं कहना अम्मा भैया को उठा दो राम मेरे मुंडे के ऊपर तारा कटी दी अंकू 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 उठ जा बच्चे चार बज गए अभी दो बजे है झूठा बोल जो खा मेरी सुन दो बजे वो आज 44 मिनट हो गया तक बोल रहे हैं भैया उठो मैं भैया उठा के हो रहा उन्हें तंग ना कर तंग ना कर आ जा आ जा अभी बोलता ही अरे तेरे सिस्टर फोन होने काम करता है इधर इधर आ जा सॉरी सॉरी सो गाइस भैया तो नहीं उठ रहे गेम के लिए सो गाइस मैं गेम खेली उस तो बाद मैं भी भैया के नाल सो गया उस तो बाद मम्मी कहंदे कि लड्डू नु छड्डे जाना दादी अम्मा घर ते लड्डू किसे नाल भी नहीं जा रहे वो कहंदा मैं मम्मी नाल ही जाना मैं अपनी मम्मी के साथ जाऊंगा मैं जाना मतलब ऐसा कुछ कर रहा है लड्डू ठीक है हाय तो मैं इधर चला रहा गड्डी गड्डी चलाते जाते टेक लेना इस मोस्ट डिफिकल्ट पार्ट ऑफ आवर लाइफ तो गाइस अब लड्डू छड़ के आ चुके हैं घरे राम राम भैया जी राम राम सो मम्मी की कहना चाहोगे लड्डू क्यों नहीं गया मतलब छोटू दे नाल आज जिद करवा भी आनी करना मम्मा छड़ गया है पापा नहीं जाना छोटू ना क्यों नहीं जाना छोटू जिसको नफरत है मुड़ी है लड्डू तेन पता लगा सो टाइम भी देख सकते 5 बज गए है ए भैया स्टिल सो रहे है केड़ी नींद है यार छोटू मम्मी मम्मी उठाओ भैया नु यार मैं ना इस मुंडे को बड़ी दुखी हां पर लोकी लोकी पता सोच दे होने है कि पागल है जी एवी मार दी बंदी न्याणे नु ओए बंदे रे ओके तेरे से तो 15 बार ठाल की गई है मैं अंकू चल ना उठ के पीछे ये रोम डबल डबल ओए डबल ओए ए केडी ठंड पे रही है चलो उठ हैप्पी दशहरा अंकू हैप्पी दशहरा अंकू हैप्पी दशहरा हैप्पी दशहरा उठ चल ना फटाफट उठ टाइम देख 4 बज 4:30 5 बज गए 5 ओए ऐसा ना करके नींबू लेने जा कुत्ता बात लबड़ी नहीं आएगी
ਹਾਂਜੀ ਇਹਨੂੰ ਉਠਾ ਕੇ ਨਾ ਕੋਟੀ ਦੇ ਵਿੱਚ ਜਾ ਦੇ ਆੜੀ ਨੂੰ ਦੇਖ ਕੇ ਆੜੀ ਨੂੰ ਭੌਂਕਣ ਦੇ ਪਾਜੀ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਸੋ ਗਾਇਸ ਭਈਆ ਉੱਠ ਗਿਆ ਤੇ ਭਈਆ ਹੁਣ ਫਰੈਸ਼ ਹੁੰਦੇ ਨੇ ਉਤੋਂ ਬਾਅਦ ਤੁਹਾਨੂੰ ਮਿਲਦੇ ਆ ਸੋ ਹੇ ਗਾਇਸ ਵੈਲਕਮ ਬੈਕ ਟੂ ਆਵਰ ਚੈਨਲ ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਸ਼ੁਰੂ ਹੋ ਚੁੱਕਿਆ ਹੈ ਵਲੌਗ ਸ਼ੁਰੂ ਹੋ ਚੁੱਕਿਆ ਭਈ ਉਹ ਤਾਂ ਮੈਨੂੰ ਪਤਾ ਵਾ ਪਰ ਮੈਂ ਆਪਣੇ ਹਿਸਾਬ ਨਾਲ ਸ਼ੁਰੂ ਕੀਤਾ ਵਾ ਕਿ ਸਭ ਤੋਂ ਪਹਿਲਾਂ ਤੇ ਮੈਨੂੰ ਗਾਲਾਂ ਕੱਢੋ ਸਾਰੇ ਜਣੇ ਦੂਜੀ ਗੱਲ ਕਿ ਮੈਨੂੰ ਮਾਫ ਕਰ ਦਿਓ ਮੈਂ ਆਪੇ ਨਹੀਂ ਦੁਸ਼ਹਿਰਾ ਦੇਖਿਆ ਤੁਹਾਨੂੰ ਵੀ ਮੈਂ ਕੀ ਦਿਖਾਣਾ ਸੀਗਾ ਕਿਉਂਕਿ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਸਵੇਰੇ ਲੇਟ ਆਇਆ ਸੀਗਾ ਜਾਗਰਣ ਤੋਂ ਤੇ ਆ ਕੇ ਮੈਂ ਇਹੀ ਸੋਚਿਆ ਸੀਗਾ ਕਿ ਮੈਂ ਸੋਵਾਂਗਾ ਨਹੀਂ ਬਟ ਆ ਕੇ ਵਲੌਗ ਵਲੂਗ ਐਡਿਟ ਕੀਤਾ ਸਵੇਰੇ 9:30 ਵੱਜ ਗਏ ਸੀਗੇ ਆਲਮੋਸਟ ਤੇ ਫੇਰ ਮੈਨੂੰ ਝੌਂਕੇ ਆਉਣ ਲੱਗ ਪਈ ਨੀਂਦ ਮੈਨੂੰ ਲੱਗਾ ਕਿ ਚੱਲ ਮੈਂ ਸੋ ਜਾਣਾ 2-4 ਘੰਟੇ ਬਟ ਜਦੋਂ ਮੈਂ ਸੁੱਤਾ ਤੇ ਫਿਰ ਮੈਂ ਸ਼ਾਮੀ ਉੱਠਿਆ 5:30 ਵਜੇ ਉਹ ਵੀ ਮੰਮੀ ਨੇ ਮੈਨੂੰ ਧੱਕੇ ਨਾਲ ਠਾਇਆ ਜੋ ਕਿ ਤੁਸੀਂ ਦੇਖਿਆ ਹੋਣਾ ਰਾਈਟ ਸੋ ਮੈਂ ਤੁਹਾਨੂੰ ਦੱਸਦਾ ਮੈਂ ਦੁਸ਼ਹਿਰਾ ਕਿੱਦਾਂ ਦੇਖਿਆ ਮੈਂ ਸਾਰੀਆਂ ਜਗ੍ਹਾ ਤੇ 3-4 ਜਗ੍ਹਾ ਤੇ ਗਿਆ ਸੀਗਾ ਤਿੰਨੋਂ ਚਾਰੋਂ ਜਗ੍ਹਾ ਤੇ ਰਾਵਣ ਸੜ ਚੁੱਕਾ ਸੀਗਾ ਫਿਰ ਮੈਨੂੰ ਇੱਕ ਗਲੀ ਲੱਭੀ ਉਹ ਗਲੀ ਦਾ ਵੀ ਤੁਸੀਂ ਟੇਕ ਦੇਖ ਲਓ ਅਗਲੀ ਕਲਿੱਪ ਦੇ ਵਿੱਚ ਜੈ ਸ਼੍ਰੀ ਰਾਮ ਚਾਚੂ ਰਾਵਣ ਜੈ ਲੰਕੇਸ਼ ਜੈ ਲੰਕੇ ਦੇਖ ਲਿਆ ਮੈਂ ਆਪੇ ਇਹੀ ਦੁਸ਼ਹਿਰਾ ਦੇਖਿਆ ਤੇ ਮੈਂ ਤੁਹਾਨੂੰ ਵੀ ਇਹੀ ਦੁਸ਼ਹਿਰਾ ਦਿਖਾਇਆ ਵਾ ਬਿਕੋਜ਼ ਮੈਂ ਉੱਠਿਆ ਲੇਟ ਸੀਗਾ ਫਿਰ ਉਸ ਤੋਂ ਬਾਅਦ ਮੈਂ ਮੰਮੀ ਲਈ ਜਲੇਬੀਆਂ ਲੈਣ ਗਿਆ ਦਾਲ ਵਾਲੀਆਂ ਫਿਰ ਉਸ ਤੋਂ ਬਾਅਦ ਮੈਨੂੰ ਅੱਗੇ ਸਮਝ ਹੀ ਨਹੀਂ ਆਇਆ ਕੀ ਬਣਾਉਣਾ ਕੀ ਨਹੀਂ ਸੋ ਮੇਰਾ ਪਲਾਨ ਜੋ ਮੈਂ ਸੋਚਿਆ ਸੀਗਾ ਉਹ ਸਾਰਾ ਹੀ ਫੇਲ ਹੋ ਗਿਆ ਤੇ ਹੁਣ ਫਿਲਹਾਲ ਆਪਾਂ ਜਾਂਦੇ ਪਏ ਹਾਂ ਲੱਡੂ ਨੂੰ ਲੈਣ ਨਾਨੀ ਮੰਮਾ ਦੇ ਘਰ ਸੋ ਚਲੋ ਫਟਾਫਟ ਪਹਿਲਾਂ ਲੱਡੂ ਲੈ ਕੇ ਆਈਏ ਦੈਨ ਫਿਰ ਮੈਂ ਦੱਸਦਾ ਮੈਂ ਕੀ ਕੀਤਾ ਅੱਜ ਨਾਨੀ ਮੰਮਾ ਦਾ ਘਰ ਆ ਗਿਆ ਸੋ ਮੰਮੀ ਹੁਣ ਚੱਲਿਆ ਲੱਡੂ ਨੂੰ ਠੀਕ ਹੈ ਹਾਂ ਸੋ ਗਾਇਜ਼ ਐਕਚੁਅਲੀ ਮੇਰਾ ਮੂਡ ਕਾਫੀ ਜ਼ਿਆਦਾ ਖਰਾਬ ਵੀ ਹੈਗਾ ਵਾ ਮੂਡ ਮੇਰਾ ਕਿਉਂ ਖਰਾਬ ਆ ਕਿਉਂਕਿ ਮੈਂ ਸੋਚਿਆ ਕੁਛ ਸੀਗਾ ਬਟ ਹੋਇਆ ਮੇਰੇ ਨਾਲ ਕੁਛ ਇਸ ਕਰਕੇ ਹੀ ਸ਼ਾਇਦ ਵੱਡੇ ਕਹਿੰਦੇ ਕਿ ਜ਼ਿਆਦਾ ਕੁਛ ਸੋਚਣਾ ਨਹੀਂ ਚਾਹੀਦਾ ਕਿਉਂਕਿ ਜੋ ਆਪਾਂ ਸੋਚਦੇ ਹਾਂ ਉਹ ਕਦੀ ਹੁੰਦਾ ਨਹੀਂ ਸੋ ਮੈਂ ਤਾਂ ਆਪਣੇ ਵੱਲੋਂ ਪ੍ਰੋਪਰ ਪਲੈਨਿੰਗ ਕੀਤੀ ਹੋਈ ਸੀਗੀ ਕਿ ਮੈਂ ਮਤਲਬ ਮੈਂ ਜਾਗਰਣ ਤੋਂ ਫ੍ਰੀ ਹੋ ਕੇ ਫਿਰ ਉਸ ਤੋਂ ਬਾਅਦ ਨਹਾ ਧੋ ਕੇ ਆਪਣਾ ਰੈਡੀ ਹੋ ਕੇ ਤੁਹਾਨੂੰ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਹਰ ਇੱਕ ਜੋ ਵੀ ਇੱਥੇ 4-5 ਗਰਾਊਂਡ ਹੈਗੇ ਜਿੱਥੇ ਵੱਡੇ ਵੱਡੇ ਰਾਵਣ ਖੜੇ ਕਰਦੇ ਆ ਮੈਂ ਸੋਚਿਆ ਸੀਗਾ ਮੈਂ ਤੁਹਾਨੂੰ ਸਾਰਿਆਂ ਨੂੰ ਉੱਥੇ ਲੈ ਕੇ ਜਾਊਂਗਾ ਮਤਲਬ ਸਾਰਾ ਮਤਲਬ ਆਲਮੋਸਟ ਦਿਖਾ ਕੇ ਕਿੱਥੇ ਮੇਰੇ ਜਾਣ ਦਾ ਮਨ ਹੋਏਗਾ ਫਿਰ ਤੁਹਾਨੂੰ ਸਾਰਿਆਂ ਨੂੰ ਉੱਥੇ ਨਾਲ ਲੈ ਕੇ ਜਾ ਕੇ ਮਤਲਬ ਉਹ ਕੁਛ ਸੋਚਿਆ ਸੀਗਾ ਬਟ ਮੈਂ ਜੋ ਸੁੱਤਾ ਵਾ ਉਸ ਤੋਂ ਬਾਅਦ ਸੁੱਤਾ ਹੀ ਰਹਿ ਗਿਆ ਕਿਉਂਕਿ ਪੂਰੀ ਰਾਤ ਮੈਂ ਸੁੱਤਾ ਨਹੀਂ ਉਸ ਤੋਂ ਬਾਅਦ ਮੈਂ ਵਲੌਗ ਵੀ ਐਡਿਟ ਕੀਤਾ ਮਾਰਨਿੰਗ ਫਿਰ ਪੋਸਟ ਪਾ ਕੇ ਸਾਰਾ ਕੁਝ ਕਰਕੇ ਇੰਸਟਾਗ੍ਰਾਮ ਤੇ ਲਿੰਕ ਪਾ ਕੇ ਸਟੋਰੀ ਦਾ ਫਿਰ ਮੈਂ ਸੁੱਤਾ ਸੀਗਾ ਸੋ ਉੱਠਣ ਤੋਂ ਬਾਅਦ ਰਿਗਰੈਟ ਹੋਇਆ ਗੁੱਸਾ ਵੀ ਆਇਆ ਕਿ ਯਾਰ ਕਿਹੜਾ ਕੰਮ ਹੋ ਗਿਆ ਨਾ ਕਿ ਤੁਹਾਨੂੰ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਜਾਣਾ ਸੀ ਦਿਖਾਉਣਾ ਸੀ ਹੈ ਨਾ ਜੋ ਮੈਂ ਕਰਦਾ ਇੰਜੋਏ ਕਰਦਾ ਤੁਹਾਨੂੰ ਸਾਰਿਆਂ ਨੂੰ ਦਿਖਾਉਂਦਾ ਬਟ ਕੁਛ ਵੀ ਨਹੀਂ ਆਇਆ ਦਾਦਾ ਬਟ ਮੈਂ ਕਾਫੀ ਲੱਭਿਆ 5:30 ਹੋ ਗਏ ਸੀ ਆਲਮੋਸਟ ਸਾਰੀ ਗਰਾਊਂਡਾਂ ਦੇ ਵਿੱਚ ਰਾਵਣ ਨੂੰ ਜਲਾ ਦਿੱਤਾ ਗਿਆ ਸੀ ਉਸ ਤੋਂ ਬਾਅਦ ਦੀ ਗਲੀ ਦੇ ਵਿੱਚੋਂ ਜਾਂਦਾ ਪਿਆ ਸੀ ਮੈਂ ਗਲੀ ਦੇ ਵਿੱਚ ਮੈਨੂੰ ਇੱਕ ਰਾਵਣ ਦਾ ਪੁਤਲਾ ਦੇਖਿਆ ਜੋ ਕਿ ਮੇਰੇ ਤੋਂ ਥੋੜਾ ਜਿਹਾ ਉੱਚਾ ਹੀ ਸੀਗਾ ਮੈਂ ਫਟਾਫਟ ਕਮਲ ਨੂੰ ਰੋਕਿਆ ਮੈਂ ਕਮਲ ਚੱਲ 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 ਚੱਲੀਏ ਉਹ ਫਿਰ ਉਹ ਕਲਿੱਪ ਤੁਸੀਂ ਦੇਖ ਲਈ ਹੋਣੀ ਹੈ ਨਾ ਫਿਲਹਾਲ ਦੁਸ਼ਹਿਰਾ ਮੇਰਾ ਬੇਕਾਰ ਗਿਆ ਇਸ ਵਾਰੀ ਕੋਈ ਗੱਲ ਨਹੀਂ ਦੀਵਾਲੀ ਹੈ ਦੀਵਾਲੀ ਦੇ ਵਿੱਚ ਕਿੱਦਾਂ ਆਪਾਂ ਸ਼ੋਪਿੰਗ ਕਰਨ ਜਾਵਾਂਗੇ ਕੀ ਆਪਾਂ ਡਰੈਸਅਪ ਪਾਵਾਂਗੇ ਕਿੱਥੇ ਮਨਾਵਾਂਗੇ ਜੋ ਕਿ ਉਹ ਸਭ ਕੁਝ ਮੈਂ ਤੁਹਾਨੂੰ ਸਾਰਾ ਦਿਖਾਵਾਂਗਾ ਸੋ ਸਟੇ ਟਿਊਨ ਸਟੇ ਕਨੈਕਟਡ ਬਾਕੀ ਹੁਣ ਮੰਮੀ ਮੰਮੀ ਉਹ ਦੇਖੋ ਮੰਮੀ ਆ ਗਏ ਲੱਡੂ ਲੈ ਕੇ ਸੋ ਹੁਣ ਚਲੀਏ ਆਪਾਂ ਘਰ ਲੱਡੂ ਉਹ ਮੇਰੇ ਲੱਡੂ ਪੱਦੂ ਅੱਜ ਆਪਣੇ ਪਾਪਾ ਨਾਲ ਗਿਆ ਦਾ ਹੀ ਮੇਲਾ ਦੇਖਣ ਤੇ ਕੈਸੀ ਹੋ ਭਈਆ ਦੁਰਜ ਲੈ ਗਿਆ ਦਾ ਇਹ ਦੇਖੋ ਮੇਰਾ ਬੈਲੂਨ ਜੋ ਕਿ ਹਸਤਾ ਰਹਾ ਹੈ ਹਾਈ ਗਾਇਜ਼ ਤੇ ਕਰ ਦੋ ਲੱਡੂ ਹਾਈ ਗਾਇਜ਼ ਹਾਏ ਸੋ ਹੁਣ ਬਜਲੀ ਕਾ ਸਦਾ ਤੁਹਾਨੂੰ ਘਰ ਜਾ ਕੇ ਮਿਲਦੇ ਆ ਸੋ ਗਾਇਜ਼ ਮੰਮੀ ਨੂੰ ਮੈਂ ਘਰ ਛੱਡ ਕੇ ਮੈਂ ਆ ਗਿਆ ਵਾਂ ਮੋਸਟ ਪੋਪੂਲਰ ਸਟਰੀਟ ਫੂਡ ਕਾਰਟ ਤੇ ਸਭ ਤੋਂ ਪਹਿਲਾਂ ਤੇ ਮੈਂ ਅੰਸ਼ੂ ਦੇ ਨਾਲ ਬਾਹਰ ਆਇਆ ਸੀਗਾ ਤੇ ਮੈਂ ਮੈਗੀ ਤੇ ਕੋਕ ਲਈ ਬਿਕੋਜ਼ ਅੰਸ਼ੂ ਨੇ ਆਪਣੇ YouTube ਦੇ ਜਿਹੜਾ ਚੈਨਲ ਆ ਬੁੱਬੂ ਸ਼ੋਰਟਸ ਉਹਦੇ ਵਿੱਚ ਚੈਲੰਜ ਬਣਾ ਮੈਗੀ ਦਾ ਤੁਸੀਂ ਵੀ ਵਿੱਚ ਇਨਕਲੂਡਡ ਹੋ ਓਕੇ ਸੋ ਗਾਇਜ਼ ਮੈਂ ਹੁਣ ਚੈਲੰਜ ਕਰਨਾ ਮੈਨੂੰ ਨਹੀਂ ਪਤਾ ਮੈਂ ਕਦੋਂ ਇਨਕਲੂਡ ਹੋ ਗਿਆ ਬਟ ਮੈਂ ਠੀਕ ਆ ਇਨਕਲੂਡ ਹੋ ਗਿਆ ਸੋ ਵਰਲਡ ਦਾ ਮੋਸਟ ਪੋਪੂਲਰ ਹੈਂਸਮ ਗਾਇ ਅੱਖਾਂ ਕੋਲ ਪਹਿਲਾਂ ਅੱਖਾਂ ਕੋਲ ਤਾਂ ਸੋਹ ਲੱਗਿਆ ਕਰਦਾ ਯਾਰ ਇੱਥੇ ਕਰਦਾ ਹੀ ਭਰਾਵਾ ਯਾਰ ਵਲੌਗ ਚ ਕਿੱਥੇ ਜਾਣਾ ਫਿਰ ਮਜ਼ਾਕ ਕਰਦਾ ਰਹਿੰਦਾ ਯਾਰ ਮਜ਼ਾਕ ਨਹੀਂ ਕੀਤਾ ਯਾਰ ਸੱਚੀ ਤੂੰ ਅੱਖਾਂ ਖੋਲ ਕੇ ਮੇਰੇ ਨਾਲ ਗੱਲ ਕਰੇਂਗਾ ਨਾ ਮੈਨੂੰ ਬਹੁਤ ਚੰਗਾ ਲੱਗੇਗਾ ਮੈਨੂੰ ਇਦਾਂ ਨਹੀਂ ਲੱਗੋਗਾ ਤਾਂ ਨੀਂਦ ਆ ਰਹੀ ਹੈ ਨਹੀਂ ਮੈਂ ਉਹਦੇ ਸਿਰ ਖੋਲ ਗੱਲ ਕਰ ਤੂੰ ਸੋ ਗਾਇਸ ਚੀਨੀ ਨੇ ਆਪਣੀ ਰੇੜੀ ਹੈ ਜੋ ਅਪਡੇਟ ਕਰਾਈ ਹੈ ਸੋ ਸੋਰੀ ਚੀਨੀ ਕਹਿ ਰਿਹਾ ਇਹਦਾ ਨਾਮ ਰਿਤੇਸ਼ ਹੈ A1 ਮੋਮੋ ਕਿੰਗ ਤੇ ਇਹ ਲੱਗਦਾ ਵਾ ਨੇ ਠੇਕਾ ਬਸ ਦਾਨ ਬੰਦਾ ਜਿਹੜਾ ਕੋਲੇ ਦੇ ਕੋਲ ਠੇਕਾ ਉਹਦੇ
ਐਗਜ਼ੈਕਟ ਸਾਹਮਣੇ ਇਹਦੀ ਰੇੜੀ ਲੱਗਦੀ ਹੈ ਇਹਦੇ ਕੋਲ ਲਓ ਅੰਬੂਜਾ ਸੀਮੈਂਟ ਵੀ ਇਹਦੇ ਕੋਲੋਂ ਹੀ ਮਿਲਦਾ ਵਾ ਸਾਰਾ ਅੰਬੂਜਾ ਸੀਮੈਂਟ ਵੀ ਇਹੀ ਵੇਚਦਾ ਹੈ ਦੇਖੋ ਬਹੁਤ ਪ੍ਰਕਾਰ ਦੀ ਚੀਜ਼ਾਂ ਜਿੱਦਾਂ ਤੁਸੀਂ ਦੇਖ ਸਕਦੇ ਹੋ ਸਾਡੀ ਜੀ ਲਿਪਟਾ ਟੋ ਸਪ੍ਰਿੰਗ ਰੋਲ ਟੀ ਮੋਮੋ ਚਿਕਨ ਮੋਮੋ ਬਹੁਤ ਪ੍ਰਕਾਰ ਦੇ ਕੁਝ ਚੀਜ਼ਾਂ ਚਲੋ ਬਹੁਤ ਜ਼ਿਆਦਾ ਪ੍ਰਮੋਸ਼ਨ ਹੋ ਗਈ ਗਾਇਜ਼ ਆਣਾ ਨਹੀਂ ਆਣਾ ਤੁਹਾਡੇ ਦਿਲ ਦੀ ਮਰਜ਼ੀ ਆਪਾਂ ਫੋਰਸ ਨਹੀਂ ਕਰ ਰਹੇ ਬਸ ਆਪਾਂ ਉੱਧਰ ਮਿਲਣ ਆਏ ਸੀ ਮੈਂ ਸੋਚਿਆ ਕਿ ਚਲੋ ਥੋੜਾ ਜਿਹਾ ਮੂਡ ਸਹੀ ਕਰਦਾ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਮੇਰਾ ਮੂਡ ਖਰਾਬ ਹੈ ਸੋ ਹੁਣ ਆਪਾਂ ਚੱਲਦੇ ਹਾਂ ਘਰ ਘਰ ਜਾ ਕੇ ਆਪਾਂ ਆਪਣਾ ਚੈਲੰਜ ਕੰਪਲੀਟ ਕਰੀਏ ਸੋ ਲੈਟਸ ਗੋ ਸੋ ਗਾਇਜ਼ ਫਾਈਨਲੀ ਮੈਂ ਆ ਗਿਆ ਘਰ ਤੇ ਅੰਸ਼ੂ ਦਾ ਜੋ ਮੈਗੀ ਵਲੌਗ ਚੈਲੰਜ ਸੀਗਾ ਉਹਨਾਂ ਨੇ ਉਹ ਕਰ ਲਿਆ ਵਾ ਤੇ ਮੇਬੀ ਉਹਨਾਂ ਦੀ ਵੀਡੀਓ ਕੱਲ ਆ ਜਾਊਗੀ ਜਾਂ ਪਰਸੋਂ ਇਹ ਮੈਨੂੰ ਇੰਨਾ ਨਹੀਂ ਪਤਾ ਬਟ ਜੋ ਮੇਰਾ ਵਲੌਗ ਆ ਮੈਂ ਹੁਣੇ ਦੇਖਣ ਡਿਆ ਸੀਗਾ ਕਿ ਉਹ ਹੱਦ 9 ਜਾਂ 8 ਮਿੰਟ ਦਾ ਬੰਦਾ ਪਿਆ ਤੇ ਮੈਂ ਸੋਚ ਰਿਹਾ ਸੀਗਾ ਕਿ ਬਹੁਤ ਜ਼ਿਆਦਾ ਹੀ ਛੋਟਾ ਵਲੌਗ ਆ ਤੁਹਾਨੂੰ ਦੇਖਣ 'ਚ ਵੀ ਮਜ਼ਾ ਨਹੀਂ ਆਉਣਾ ਤੇ ਮੈਨੂੰ ਪੋਸਟ ਕਰਕੇ ਵੀ ਸ਼ਾਂਤੀ ਨਹੀਂ ਮਿਲਣੀ ਤੇ ਹੁਣ ਰਾਤ ਹੋ ਗਈ ਬਣਾਵਾਂ ਵੀ ਕੀ ਕਿਉਂਕਿ ਮੰਮੀ ਨੂੰ ਜੇ ਮੈਂ ਕਿਹਾ ਕਿ ਮੇਰਾ ਵਲੌਗ ਬਣਵਾਓ ਜਾਂ ਕੁਝ ਕਰੋ ਮੰਮੀ ਨਹੀਂ ਕੱਢਣੀ ਮੈਨੂੰ ਗਾਲਾਂ ਸੋ ਇਸ ਕਰਕੇ ਆ ਜਾ ਕੇ ਮੇਰਾ ਇੱਕੋ ਹੀ ਸ਼ਿਕਾਰ ਹੁੰਦਾ ਵਾ ਛੋਟੂ ਹੁਣ ਆਪਾਂ ਛੋਟੂ ਤੇ ਕਰਦੇ ਆ ਪ੍ਰੈਂਕ ਛੋਟੂ ਦੀ ਫਟਦੀ ਆ ਭੂਤ ਕੋਲੋਂ ਤੇ ਆਪਾਂ ਭੂਤ ਬਣਾਵਾਂਗੇ ਅੰਸ਼ੂ ਨੂੰ ਅੰਸ਼ੂ ਇਸ ਟਾਈਮ ਗੇਮ ਖੇਡਦਾ ਪਿਆ ਉਹਨੂੰ ਮੈਂ ਕਹਿਤਾ ਮੈਂ ਕਿਹਾ ਪਲੀਜ਼ ਹੈਲਪ ਕਰ ਦੇ ਵਲੌਗ ਬਣਵਾ ਦੇ ਭਰਾ ਕਰਕੇ ਤੇ ਉਹ ਮੈਨੂੰ ਕਹਿੰਦਾ ਕੋਈ ਚੱਕਰ ਨਹੀਂ ਮੈਂ ਬਣਾਉਂਦਾ ਮੈਨੂੰ ਗੇਮ ਖੇਡ ਲੈਂਦੇ ਜੇ ਸੋ ਮੈਂ ਤੁਹਾਨੂੰ ਦੱਸਦਾ ਮੂਲ ਕੀ ਹੈ ਬਾਰ ਚਾਦਰ ਪਵਾ ਕੇ ਜਾਂ ਕੁਛ ਵੀ ਕੋਈ ਵੀ ਏਦਾਂ ਦਾ ਜਿੰਨਾ ਡਰਾਵਣਾ ਲੱਗੇ ਜਿੰਨਾ ਛੋਟੂ ਦੀ ਫਟ ਕੇ ਚਾਰ ਹੋ ਜਾਏ ਸੋ ਜਿੱਦਾਂ ਅੰਸ਼ੂ ਫ੍ਰੀ ਹੁੰਦਾ ਵਾ ਫਿਰ ਇਹਦਾ ਮੇਕਅਪ ਵਗੈਰਾ ਕਰਦੇ ਤੇ ਫਿਰ ਆਪਾਂ ਛੋਟੂ ਨੂੰ ਡਰਾਉਂਦੇ ਹਾਂ ਛੋਟੂ ਨੂੰ ਡਰਾਉਣ ਦਾ ਮੇਨ ਰੀਜ਼ਨ ਤਾਂ ਕੁਛ ਵੀ ਹੈਗਾ ਬਸ ਤੁਹਾਡੇ ਸਾਰੇ ਦੇ ਫੇਸ ਦੇ ਵਿੱਚ ਇੱਕ ਛੋਟੀ ਜਿਹੀ ਸਮੈਲ ਆ ਜਾਏਗੀ ਤੇ ਇਹਦੇ ਰਿਐਕਸ਼ਨਸ ਵੀ ਨੋਟ ਹੋ ਜਾਣਗੇ ਸੋ ਸਟੇ ਟਿਊਨ ਸਟੇ ਕਨੈਕਟਡ ਬਾਕੀ ਯਾਰ ਸੋਰੀ ਯਾਰ ਥੋੜਾ ਜਿਹਾ ਕਿ ਅੱਜ ਦਾ ਦਿਨ ਥੋੜਾ ਜਿਹਾ ਮੇਰਾ ਬੇਕਾਰ ਜਿਹਾ ਹੀਗਾ ਕਿਉਂਕਿ ਮੇਰਾ ਆਪ ਦਾ ਮੂਡ ਆਫ ਹੋ ਗਿਆ ਕਿਉਂਕਿ ਮੈਂ ਦੁਸ਼ਹਿਰਾ ਦੇਖ ਹੀ ਨਹੀਂ ਪਾਇਆ ਐਨੀ ਹਾਓ ਬਟ ਚਲੋ ਤੁਸੀਂ ਬਸ ਵਲੌਗ ਨੂੰ ਦੇਖੋ ਆਪਣਾ ਸਾਰਾ ਪਿਆਰ ਦਿਓ ਹੋਰ ਕੁਛ ਨਹੀਂ ਚਾਹੀਦਾ ਆਪਾਂ ਨੂੰ ਗਾਇਜ਼ ਅੰਸ਼ੂ ਗੇਮ ਵਗੈਰਾ ਖੇਲ ਕੇ ਫ੍ਰੀ ਹੋ ਗਿਆ ਵਾ ਬਟ ਅੰਸ਼ੂ ਮੈਂ ਤੁਹਾਨੂੰ ਕੀ ਦੱਸਾਂ ਸਾਡਾ ਨਾ ਇੱਕ ਸਕੈਮ ਹੋ ਗਿਆ ਵਾ ਛੋਟੂ ਪ੍ਰੋਪਰ ਡੈੱਡ ਬੋਡੀ ਬਣਿਆ ਸੋ ਛੋਟੂ ਇਹ ਦੇਖੋ ਛੋਟੋ ਓਏ ਛੋਟੋ ਛੋਟੋ ਛੋਟੂ ਪ੍ਰੋਪਰ ਡੈੱਡ ਹੋ ਕੇ ਸੁੱਤਾ ਹੈ ਖਤਮ ਹੋ ਗਿਆ ਸੋ ਯਾਰ ਪ੍ਰੈਂਕ ਦਾ ਸਿਸਟਮ ਹੈ ਵੀ ਮੈਂ ਹੁਣ ਕੀ ਕਰਾਂ ਆਈਡੀਆ ਕੀ ਆਈਡੀਆ ਛੋਟੂ ਦਾ ਡਰਦਾ ਰਹਿੰਦਾ ਮੰਮੀ ਨੂੰ ਡਰਾ ਦੋ ਅੱਜ ਮੰਮੀ ਉਹਦੇ ਲਈ ਸੁੱਤੇ ਵੀ ਹੋਣੇ ਚਾਹੀਦੇ ਉਹ ਇਹਨੇ ਮੰਮੀ ਨੂੰ ਸੁਣਨ ਦੇ ਬੜਾ ਟਾਈਮ ਲੱਗਣਾ ਕਿੰਨੇ ਟਾਈਮ ਹੈ 1:27 ਹੋਏ ਆ ਇਹ ਬਹਿ ਜਾਓ ਥੋੜ੍ਹੀ ਦੇਰ ਵੇਟ ਕਰ ਲਓ ਸੋ ਗਾਇਸ ਪ੍ਰੈਂਕ ਸ਼ਿਫਟ ਹੋ ਗਿਆ ਮੁੱਟੂ ਦੀ ਜਗ੍ਹਾ ਤੇ ਮੰਮੀ ਤੇ ਸੋ ਯਾਦ ਵੀ ਨਹੀਂ ਕਰਨਾ ਮੰਮੀ ਦੇ ਕੋਲ ਯਾਦ ਵੀ ਸੁਣਦੀ ਹੈ ਨਾ ਤੁਹਾਨੂੰ ਭੂਤ ਬਣਾ ਦੋ ਯਾਰ ਜੀ ਮੇਕਅਪ ਕਰ ਦੂੰਗਾ ਯਾਦ ਵੀ ਲੈ ਕੇ ਨਾ ਮੰਮੀ ਕੇ ਸਾਥ ਸੁਬਹ ਉੱਠ ਕੇ ਪ੍ਰੈਂਕ ਕਰੂੰਗਾ ਮੰਮੀ ਇਹੀ ਢੂੰਡਤੇ ਰਹੇਗੀ ਟੋਪਸ ਹੈ ਕਿਧਰ ਹੈ ਕਿਧਰ ਮੰਮੀ ਨੇ ਸਾਈਡ ਮੇ ਫੇਂਕੇ ਹੋਏ ਉਧਰ ਹੀ ਰੱਖਤੇ ਫੇਂਕਤੇ ਨਹੀਂ ਉਧਰ ਹੀ ਰੱਖਤੇ ਕੋਈ ਬਾਤ ਨਹੀਂ ਮੇਰਾ ਚੋਰੀ ਹੋ ਗਿਆ ਮੇਰੀ ਬਾਤ ਸੁਣ ਚਲੋ ਸੋਨੇ ਤੋਂ ਮੁਝੇ ਵੀ ਪ੍ਰੈਂਕ ਕਰਨਾ ਹੈ ਮੰਮੀ ਪੇ ਅਭੀ ਆਪ ਛੋਟੂ ਪੇ ਕਰ ਰਹੇ ਥੇ ਛੋਟੂ ਭਾਈ ਛੋਟੂ ਡੈੱਡ ਬੋਡੀ ਕੀ ਤਰ੍ਹਾਂ ਪੜਾ ਹੁਆ ਦੇਖ ਤੋ ਸੇ ਇਸਕੋ ਉਹ ਦੇਖ ਐਸੇ ਸੋ ਰਹਾ ਹੈ ਅਭੀ ਮੇਰੀ ਬਾਤ ਸੁਣ ਭਈਆ ਮੇਕੋ ਮਾਰ ਨਹੀਂ ਖਾਣੀ ਹੈ ਰਾਤ ਕੋ ਆਪਕੋ ਖਾਣੀ ਹੈ ਤੋ ਆਪ ਭਾਈ ਕਰੋ ਯਾਰ ਕਰਦੇ ਹੈਲਪ ਭਾਈ ਹੈਲਪ ਕਰ ਬਾਹਰ ਆ ਯਾਰ ਕੋਈ ਜਣਾ ਤੇ ਹੈਲਪ ਕਰ ਦੋ ਦੋਵਾਂ ਚੋਂ ਤੂੰ ਸੁਬਹ ਜਲਦੀ ਉੱਠੇ ਤੇ ਮਨ ਨੀਂਦ ਨਹੀਂ ਆਈ ਆਪਕੋ ਪਤਾ ਨਹੀਂ ਤੋ ਪਾਸ ਇੱਕ ਵਾਰ ਮੈਂ 12 ਤੇਰਾ ਉਦਾਂ ਵੀ ਕੋਈ ਰੋਲ ਆਂ ਤੋ ਵਲੌਗ ਐਡਿਟ ਕਰ ਗੱਲ ਪਤਾ ਕੀ ਹੈ ਮੰਮੀ ਨੇ ਸੁੱਤੇ ਹੋਣਾ ਗਾਇਸ ਠੀਕ ਹੈ ਤੇ ਮੰਮੀ ਨੂੰ ਆਪਾਂ ਕਿੱਦਾਂ ਉਠਾ ਸਕਦੇ ਆ ਮੰਮੀ ਨੇ ਮੇਰੀ ਆਵਾਜ਼ ਸੁਣ ਕੇ ਜ਼ਰੂਰ ਉੱਠਣਾ ਜਦੋਂ ਮੈਂ ਇੱਥੋਂ ਦੀ ਫੋਨ ਐਦਾਂ ਹੀ ਮੰਮੀ ਤੂੰ ਆਪਣਾ ਦਰਵਾਜ਼ਾ ਬੰਦ ਕਰ ਲਿਆ ਮੰਮੀ ਦੇ ਕੋਲ ਲੇਟ ਕੇ ਪਿੱਠ ਕਰਕੇ ਆਪਕੋ ਪਤਾ ਲੱਡੂ ਵੀ ਨਹੀਂ ਸੋਇਆ ਲੱਡੂ ਕੋਈ ਉਸਕਾ ਕੋਈ ਚੱਕਰ ਨਹੀਂ ਹੈ ਵੇਟ ਕਰਕੇ ਸੋਏ ਮੰਮੀ ਦੀ ਤਰਫ ਮੇਕਅਪ ਕਰ ਲਿਓ ਮੈਂ ਵਹਾਂ ਪਰ ਇੱਕ ਫੋਨ ਸੈੱਟ ਕਰ ਦੂੰਗਾ ਠੀਕ ਹੈ ਸਾਹਮਣੇ ਅੰਧੇਰੇ ਮੈਂ ਲਾਲ ਬੱਤੀ ਕਰ ਲੂੰਗਾ ਲਾਲ ਬੱਤੀ ਆਨ ਹੀ ਰਹਤੀ ਹੈ ਅਭੀ ਵੀ ਆਨ ਹੀ ਥੀ ਅੱਛਾ ਮੇਰਾ ਵੀ ਧਿਆਨ ਨਹੀਂ ਗਿਆ ਉਹ ਵੀ ਕੀ ਕਰਨਾ ਤੂੰ ਮੇਕਅਪ ਕਰਕੇ ਲੇਟ ਗਈ ਮੈਂ ਯਹਾਂ ਸੇ ਆਉਂਗਾ ਬਾਹਰ ਤੂੰ ਠਾਕੁਰ ਕਿਉਂ ਬਣ ਗਈ ਹੈ ਭਾਈ ਹੱਦ ਬਾਤ ਸੁਣ ਲੇ ਹਾਂਜੀ ਫਿਰ ਉਸਕੇ ਬਾਅਦ ਫੋਨ ਮੈਂ ਬੈਂਸੂੰਗਾ ਕਿ ਹਾਂ ਕੌਣ ਬੋਲਦਾ ਮੈਂ ਕਿੱਥੇ ਆ ਦੱਸ ਕਿੱਥੇ ਆਵਾਂ ਉੱਚੀ ਉੱਚੀ ਜੈਸੇ ਲੜਾਈ ਹੋ ਗਈ ਉਹ ਮੇਰੀ ਗਰੰਟੀ ਹੈ ਮੰਮੀ ਉੱਠੋਗੇ ਮਾਰ ਮੁੰਜੇ ਨਹੀਂ ਪੜਨੀ ਚਾਹੀਏ ਨਹੀਂ ਪੜੇਗੀ ਜਲਦੀ ਮੇਕਅਪ ਕਰ ਤੇ ਆਪਣੇ ਮੇਕਅਪ ਕਰਦੇ ਦੀ ਕਲਿੱਪ ਲੈ ਤੇ ਮੈਨੂੰ ਉਹ ਸੈਂਡ ਕਰ ਦੀ ਬਾਅਦ ਚ ਠੀਕ ਹੈ ਯਾਰ ਇਧਰ ਹੀ ਕਰਦੇ ਤੇ ਉਧਰ ਲਾਈਟ ਚਾਲੂ ਕਰੂਗੀ ਸਟੋਰ ਨੂੰ ਤਾਂ ਮੇਕਅਪ ਕਰੂਗੀ ਤਾਂ ਮੰਮਾ ਉੱਠ ਜਾਏਗੀ ਫਿਰ ਜਲਦੀ ਮੇਕਅਪ ਕਰ ਸੋ ਗਾਇਜ਼ ਜਦੋਂ ਮੇਕਅਪ ਕਰਕੇ ਫਿਰ ਤੁਹਾਨੂੰ ਮਿਲਦੇ 1 2 ਸੋ ਗਾਇਜ਼ ਯਾਦੂ ਇਜ਼ ਰੈਡੀ ਯਾਦੂ 1 2 ਇੱਕ ਮਿੰਟ ਓਏ ਬਲੂ ਲਾਈਟ ਸੋਨ ਕਰ ਤੇ ਰੱਖੋ ਬਲੂ ਲਾਈਟ ਸੋਨ ਕਰ
ਗੁਮਨਾਮ ਹੈ ਕਿਆ ਬਾਤ ਹੈ ਜਦੋਂ ਕਿੰਨੀ ਡਰਾਉਣੀ ਲੱਗਦੀ ਦੱਸ ਵੀ ਨਾ ਲਾ छोटे उठाना अभी अभी नहीं पहले मम्मा को तो चीखने लगे अभी जैसे मम्मी चीखे मारेंगे तो वो भी उठ ही जाएगा फिर उठ ही जाएगा बड़ी पक्की नींद होगी वो बड़ी पक्की नींद है वो यार कल कुत्ते भी कुत्ते ने भूकते ने उठता पे हीओ मेरी गाल सुन दुम ले आ लड्डू उठया सो गाइस पता है मैं लड्डू ने इथे शिफ्ट कर दो क्योंकि लड्डू ने डर जाना वो चीका चुका मारनी चुची सो मैं नहीं चंदा करोगे है ना पहले मैं लड्डू ने इथे बिठावा उस बाद सारे कैमरे सेट करके फिर तब मिलदा सो गाइस मैं लड्डू ने इथे शिफ्ट करता वा चुप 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 मैं तुम्हें लभते नहीं रही होना पर मेरी गल सुनो अंदर मैं याद भी ना प्लैन चेंज करता सारा मैं याद भी तू मम्मी आपे उठा मैं इन्ना कटोर खोलिया वा मैं तुरी मम्मी के रिएक्शन ले लेंगा सो लैट्स गो थले डेगी उड़ाएगा झाटा तो पिछे करो की हो गया तुम यार गुड मॉर्निंग जल्दी हाथ रख के देख क्या दग दग है यार क्या दग दग है मम्मी ओ यार मम्मी ਕੋਈ ਮੇਰੀ ਗੱਲ ਸੁਣ ਛੋਟੂ ਨੂੰ ਡਰਨੇ ਆ ਜਾ ਲੱਡੂ ਕਿੱਥੇ ਹੈ ਲੱਡੂ ਨੂੰ ਮੈਂ ਉਧਰਲੇ ਕਮਰੇ 'ਚ ਲੈ ਕੇ ਪੈਂਦੇ ਮਮਾ ਛੋਟੂ ਇਹ ਸਭ ਹੋ ਗਿਆ ਰਿਲੈਕਸ ਹੈ ਮਮਾ ਛੋਟੂ ਕੋ ਡਰਾਇਆ ਪਲੀਜ਼ ਇੱਕ ਵਾਰ ਉਹ ਸੋਇਆ ਬੜੀ ਗਹਿਰੀ ਨੀਂਦ ਮੈਂ ਯਾਦ ਵੀ ਆਪੇ ਨੂੰ ਇਧਰ ਇਧਰ ਦੇਖੋ ਆਈ ਮੇਕਅਪ ਅੱਛਾ ਹੈ ਨਾ मम्मी कुछ कहना चाहोगे भैया का सब कुछ तो मेरा नहीं था मेरी बेटाई ने अंशु ने प्लान किया है सब नहीं भैया ने किया अंशु ने किया है मेरे पति परमेश्वर का नाम लिया चल मैं कहना छोटू डरने आ गया सो गाइस मम्मी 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 छोटू देखियो छोटू छोटे दा बेचारा भूख उठा के मारना देखो नहीं मारता मैं फड़ लूंगा रुक जा रुक जा चल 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 छोटू मेकअप कैसा हुआ है अबे यार यार बड़ा गलत रिएक्शन देता है यार तू छोटू और जो कसमी गल है वो छोड़ो आप मुझे बचाना आगे बचाना बोला था मैं तुझे बचाऊंगा आप खुद डर गए थे नहीं डरया नहीं मैं देखने कर ही रहा यार ओ डरया मम्मा अच्छा मैंने मारे मम्मी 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 बेटे नु क्यों के मारे क्या करने वाला था
मैं खींच रही हूँ, ये मेरे साथ खींचते खींचते इसने मेरी इतनी चूड़ियां पकड़ ली और तक दौड़ के आ गया था। हाथ पकड़े तो हमको लगा कि भैया आगे उठा, पर मुंह ये देखे तो हमारी तो। पर तू मेरे हाथ क्यों नहीं छोड़ रहा था, हाथ क्यों पकड़ लिया मेरा? आपकी कसम मैं रियलिटी बता रही हूँ, मैं थोड़ी इसने मुझे ज्यादा डरा दी। सो गाइस अगर ऐसा प्रैंक तुम्हें बढ़िया लगा तो डू लाइक मेरे भी हो गया, डू लाइक मेंट शेयर गाइस, बाकी आई लव यू ऑल, स्टे ट्यून्ड स्टे कनेक्टेड, पता ना बस डन है, बाकी लव यू है, ते बाय मम्मी, ते बाय बाय गुड गुड बाय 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 गाइस, फ्रेश कर पा मैं तो इतनी अच्छी। एक बार अभी बोगो वो क्लिप बता दो यार बंद करके। लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूँ, मुझे पैसों के पीछे भागना है, बाय।